ਜਾ ਨਿਕਲ ਗਿਆ। ਇੱਕ ਗਲਤੀ ਦਾ ਹੋਰ ਧਿਆਨ ਰੱਖਿਓ, ਜਦੋਂ ਵੀ ਤੁਸੀਂ ਸਨੋ ਵਾਲੇ ਏਰੀਏ 'ਚ ਜਾਂ ਮੀਂਹ ਪੈਂਦਾ ਹੈ ਨਾ, ਉਦੋਂ ਤੁਸੀਂ ਨੇ ਜਿੰਦਾ ਨਹੀਂ ਲਾਉਣਾ ਹੈ। ਪਰ ਉਤਰਿਆ ਥੋੜਾ ਜਿਹਾ ਹੀ ਆ, ਬਚਾਅ ਰਹਿ ਗਿਆ ਇਹਦਾ। ਉਤਰੇ ਨੇ ਇਹੀ ਚੀਜ਼ ਹੋਈ ਅੱਜ ਸਭ ਤੋਂ ਜ਼ਿਆਦਾ, ਇਹੀ ਦੇਖਿਆ ਜਾ ਕੇ ਨਾ ਜਦੋਂ। ਹਾਂਜੀ, ਕੀ ਹਾਲ ਚਾਲ ਨੇ? ਵਧੀਆ ਸਾਰੇ ਠੀਕ ਠਾਕ ਹੋ? ਜਿਹੜੀ ਇਹ ਮੈਂ ਵੀਡੀਓ ਬਣਾ ਰਿਹਾ, ਇਹ ਵੀਡੀਓ ਜਿਹੜੀ ਕਿ ਸਾਰਾ ਗੇੜਾ ਉਤਰ ਗਿਆ, ਮੈਂ ਇੱਥੇ ਆ ਗਿਆ ਉਦੋਂ ਇਹ ਮੈਂ ਆ ਜਿਹੜਾ ਮੂਰਲਾ ਕਲਿੱਪ ਆ ਇਹ ਹੁਣ ਬਣਾ ਰਿਹਾ, ਕਿਉਂਕਿ ਉੱਥੇ ਸਨੋ ਬਹੁਤ ਜ਼ਿਆਦਾ ਸੀ। ਸੋ ਮੈਨੂੰ 1.5-2 ਸਾਲ ਹੋ ਗਏ ਟਰੱਕ ਚਲਾਉਂਦੇ ਨੂੰ, ਸਨੋ 'ਚ ਵੀ ਚਲਾਇਆ, ਸਾਰੇ ਕਿਤੇ ਚਲਾਇਆ ਹੈ ਨਾ। ਪਰ ਜਿਹੜਾ ਗੇੜਾ ਆ ਹੋਇਆ, ਰੋਡ ਥੱਲੇ ਬਿਲਕੁਲ ਨਹੀਂ ਦਿੰਦੇ ਹੈਗੇ। ਜਿੰਨੇ ਟਰੱਕ ਜੈਕ ਨਾਈਫ ਜਾਂ ਥੱਲੇ ਉਤਰਿਆ ਰੋਡ ਤੋਂ, ਜਾਂ ਗੱਡੀਆਂ ਉਤਰੀਆਂ ਨੇ ਹੈ ਨਾ, ਪਹਿਲੀ ਵਾਰ ਦੇਖਿਆ ਹੈ ਮੈਂ, ਪਹਿਲੀ ਵਾਰ ਮੇਰੇ ਨਾਲ ਹੋਇਆ। ਸੋ 100 ਮੀਲ ਸੀ ਮੇਰੇ ਹਿਸਾਬ ਨਾਲ, ਹਾਂ 100 ਕੁ ਮੀਲ ਸੀ। ਅਤੇ ਮੈਂ ਯਕੀਨ ਮੰਨਿਓ 7 ਘੰਟਿਆਂ ਦੇ ਵਿੱਚ 7 ਘੰਟੇ ਖੁਸ਼ ਹੋ ਗਏ ਸੀ। ਮੇਰੀ ਬ੍ਰੇਕ ਦਾ ਟਾਈਮ ਹੋਣੇ ਵਾਲਾ ਸੀ ਜਦੋਂ ਮੈਂ ਬਾਲਮੜ ਪਹੁੰਚਿਆ ਸੀ। ਸੋ 100 ਮੀਲਾਂ ਮੈਂ 7 ਘੰਟੇ 7.5 ਘੰਟੇ 'ਚ ਗੱਡੀਆਂ ਨੇ। ਅਤੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਇੱਦਾਂ ਦਾ ਵੈਦਰ ਸੀ, ਬੇਸ਼ੱਕ ਅਪੋਇੰਟਮੈਂਟ ਲੇਟ ਹੁੰਦੀ, ਮੈਂ ਰੁਕ ਜਾਣਾ ਸੀ। ਪਰ ਮੈਂ ਗੱਬੇ ਫਸ ਗਿਆ ਸੀ, ਨਾ ਕੁਛ ਆ ਰਿਹਾ ਸੀ, ਕਿਤੇ ਰੋਕ ਸਕਦਾ ਸੀ, ਕੁਛ ਵੀ ਨਹੀਂ ਹੋ ਸਕਦਾ ਸੀ ਹੈ ਨਾ। ਰਾਤ ਤਾਂ ਵੀਡੀਓ ਜਿੱਥੋਂ ਮੇਨ ਥਾਂ ਸੀ ਉਹ ਪਾਰਟ ਬਣੇ ਨਹੀਂ ਹੈਗੇ, ਪਰ ਉਦੋਂ ਬਾਅਦ ਵੀ ਜਾਣੀ ਕਿ ਉਦੋਂ ਸਟੋਰਮ ਰੁਕ ਗਿਆ ਸੀ ਅਤੇ ਜਿੱਥੋਂ ਹੈਗਾ ਸੀ। ਅਤੇ ਆਪਾਂ ਜ਼ਿਆਦਾ ਨਾ ਇੱਥੇ ਗੱਲਾਂ ਕਰਦੇ ਹੋਏ ਤੁਹਾਨੂੰ ਮੈਂ ਰੋਡ ਦਿਖਾਉਣਾ। ਕੈਮਰੇ ਦੇ ਵਿੱਚ ਫਿਰ ਵੀ ਥੋੜ੍ਹਾ ਜਿਹਾ ਕਲੀਅਰ ਦਿੰਦਾ ਹੈ ਨਾ, ਜਿਹੜੇ ਤਾਂ ਟਰੱਕ 'ਤੇ ਚੱਲਦੇ ਆ ਨਾ, ਕੈਮਰਿਆਂ 'ਚ ਦੇਖਦੇ ਉਹਨਾਂ ਦਾ ਪਤਾ ਹੈ ਨਾ ਵੀ ਜਿਹੜੇ ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਵਧੀਆ ਦਿੰਦਾ। ਪਰ ਜਦੋਂ ਆਪਾਂ ਸਾਹਮਣੋਂ ਦੇਖਦੇ ਹਾਂ, ਆਪਾਂ ਨੂੰ ਸੜਕ ਥੱਲੋਂ ਬਿਲਕੁਲ ਨਹੀਂ ਦਿੰਦੀ ਹੁੰਦੀ। ਜਿਹੜੇ ਚੈਨਲ ਦੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਿਰਾ ਹੋਣੇ ਵਾਲਾ, ਕਿਉਂਕਿ ਰੋਡ ਦਿੰਦੇ ਨਹੀਂ ਹੈਗੇ, ਬਰਫ਼ ਦੇ ਟਰੱਕ ਚੱਲਣਾ। ਅਤੇ ਆ ਜਾਓ, ਆਹ ਹੈਗਾ ਆਪਣਾ ਇੰਸਟਾਗ੍ਰਾਮ, ਇਹਨੂੰ ਵੀ ਫੋਲੋ ਕਰ ਲਓ ਹੈ ਨਾ। ਅਤੇ ਚੈਨਲ ਨੂੰ ਤਾਂ ਯੂਟਿਊਬ ਨੂੰ ਸਬਸਕ੍ਰਾਈਬ ਕਰਨਾ ਹੀ ਕਰਨਾ। ਆ ਜਾਓ, ਬਲੌਗ ਤਾਂ ਦੇਖਣੇ ਵਾਲੇ ਨੇ। ਜਿਹੜਾ ਟਾਈਮ ਚੱਲ ਰਿਹਾ ਕੁਛ ਨਹੀਂ ਦਿੰਦਾ ਹੈਗਾ, ਬੁਰਾ ਹਾਲ ਆ। ਸੜਕ ਦਿੰਦੀ ਨਹੀਂ ਹੈਗੀ, ਸਾਈਡ 'ਤੇ ਕੱਢ ਲਿਆ। ਅਤੇ ਆਪਣਾ ਭਰਾ ਗੱਡੀ ਵਾਲਾ ਵੀ ਸਾਈਡ 'ਤੇ ਲੱਗਿਆ ਸੀ ਕੱਢਣ, ਉਹਦਾ ਥੱਲੇ ਉਤਰ ਗਿਆ। ਸੋ ਆਪਾਂ ਹੁਣ ਜਲਦੀ ਦੇਖਾਂਗੇ, ਹੋਰ ਪਾਸੇ ਨੂੰ ਕਰਾਂਗੇ, ਕਿਸੇ ਪਾਸੇ ਨੂੰ ਟਰਾਈ। ਬੁਰਾ ਹਾਲ ਆ ਯਾਰ। ਚੋਪਰ ਟੋਚਨ ਪਾਉਣ ਲੱਗਿਆ, ਬਹੁਤ ਬੁਰਾ ਹਾਲ ਆ। ਆ ਜਿਹੜਾ ਲਾਲ ਟਰੱਕ ਵਾਲਾ ਇਹ ਇੱਥੋਂ ਲੋਕਲ ਆ। ਸੋ ਮੈਂ ਜਾ ਕੇ ਆਇਆ ਸੀ ਬਾਹਰ, ਠੰਡ ਬਹੁਤ ਆ। ਪਹਿਲਾਂ ਮੈਂ ਗਿਆ ਸੀ ਹੈਲਪ ਕਰਨ, ਉਹ ਕਹਿੰਦਾ ਕੋਈ ਚੱਕਰ ਨਹੀਂ। ਪਰ ਆ ਜਿਹੜਾ ਲਾਲ ਟਰੱਕ ਵਾਲਾ, ਇਹਨਾਂ ਦੇ 3-4 ਟਰੱਕ ਆ ਇੱਥੇ ਲੋਕਲ ਏਰੀਏ ਦੇ ਵਿੱਚ ਆ। ਇਹ ਇੱਥੇ ਹੀ ਕੰਮ ਕਰਦੇ ਆ। ਹੁਣ ਸਨੋ ਪੈਣ ਲੱਗ ਗਈ, ਹੁਣ ਇਹਨਾਂ ਨੇ ਚੰਗੇ ਪੈਸੇ ਵੱਢਣੇ ਆ। ਰੋਡ ਦੀਨੇ ਨਹੀਂ ਹੈਗਾ, ਬੰਦਾ ਕਰੂ ਕੀ ਯਾਰ। ਰੋਡ ਦੀਂਦੇ ਨਹੀਂ ਹੈਗੇ। ਆ ਹੁਣ ਸਾਈਡ 'ਤੇ ਲਾਇਆ ਪਿਆ, ਕਿਸੇ ਨਾ ਕਿਸੇ ਪੁਲਿਸ ਵਾਲੇ ਨੇ ਮੈਨੂੰ ਵੀ ਆ ਕੇ ਕਹਿਣਾ ਵੀ ਇੱਥੋਂ ਮੂਵ ਕਰ। ਹੁਣ ਗਾਹਾਂ ਕਿਤੇ ਆ ਨਹੀਂ ਰਿਹਾ, ਜਿੱਥੇ ਜਾਣਾ ਉੱਥੇ ਦੀਆਂ ਮੀਲਾਂ ਆਪਣੀਆਂ ਹੈਗੀਆਂ ਨੇ, ਉੱਥੇ ਦੀਆਂ ਸਾਰੀਆਂ ਮੀਲਾਂ ਰਹਿ ਗਈਆਂ ਆਪਣੀਆਂ 50। ਅਤੇ ਹੁਣ ਦੀਂਦੇ ਹੀ ਨਹੀਂ ਹੈਗਾ, ਕਰੀਏ ਕੀ 50 ਮੀਲਾਂ ਨੂੰ। ਨਿਕਲ ਗਿਆ। ਇੱਕ ਮਗਰ ਆਪਣਾ ਵੀਰ ਉਹ ਹੋਇਆ ਪਿਆ ਸੀ ਯਾਰ। ਕਈ ਬੰਦੇ ਤਾਂ ਬਾਹਲੇ ਜ਼ਿਆਦਾ ਕੈਮ ਆ ਯਾਰ। ਉਹ ਦੇਖੋ ਟਰੱਕ ਵਾਲਾ ਆ ਰਿਹਾ ਰਾਈਟ, ਕਿੰਨੀ ਸਪੀਡ 'ਤੇ ਆ ਰਿਹਾ, ਪਤਾ ਨਹੀਂ ਕਿੱਦਾਂ ਆ ਰਿਹਾ। ਆ ਮੈਨੂੰ ਤਾਂ ਥੱਲੇ ਦਿੰਦੇ ਹੀ ਕੁਛ ਨਹੀਂ, ਉਹਨੂੰ ਪਤਾ ਨਹੀਂ ਕਿਵੇਂ ਜਹਾਜ਼ ਬਣਾਈ ਆਉਂਦਾ ਯਾਰ। ਸਨੋ ਦਾ ਦੇਖੋ ਕਰਿਆ ਕੀ ਪਿਆ, ਆ ਦੇਖੋ ਕਿਵੇਂ ਜਾ ਰਿਹਾ ਯਾਰ, ਕਮਾਲ ਹੀ ਕਰਤੀ ਬੰਦੇ ਨੇ। ਟਿੱਕਾ ਜਾਂ 4x4 ਆ, ਖੁੱਤੀ ਪਾਈ ਫਿਰਦਾ। ਚਲੋ ਹੁਣ ਆਪਾਂ ਗੱਡੀਆਂ 4-5 ਲੰਘ ਗਈਆਂ, ਲਾਈਨ ਬਣ ਜਾਣੀਆਂ। ਹੁਣ ਆਪਾਂ ਇਹਨਾਂ ਦੇ ਮਗਰ ਤੁਰਾਂਗੇ। ਹੁਣ ਆਪਣੇ ਵਾਲਾ ਝੋਟਾ ਤੁਰ ਪਵੇ, ਕਿਉਂਕਿ ਸਨੋ ਦੇ ਵਿੱਚ ਖੜਾ ਬਿਲਕੁਲ। ਚਲੋ
ਵੀ ਲਈਏ ਰੱਬ ਦਾ ਨਾਂ, ਕੋਈ ਸੇਫ ਥਾਂ ਤੇ ਜਾ ਕੇ ਰੁਕਦੇ ਮਿੱਤਰੋ। ਪੁਲਿਸ ਵਾਲਾ ਆਇਆ ਸੀ ਹੁਣੇ, ਉਹਨੇ ਆ ਕੇ ਦੱਸਿਆ, ਕਹਿੰਦਾ ਬਾਈ ਜੀ ਨਿਕਲਣਾ ਤੁਸੀਂ ਜਿੱਥੇ ਤੱਕ ਜਾ ਸਕਦੇ ਹੋ ਤਾਂ ਤੁਰ ਪਓ ਇੱਥੋਂ, ਕਿਉਂਕਿ ਕਹਿੰਦਾ ਵੀ ਜਿਹੜਾ 2 ਘੰਟੇ ਆ 2-2.5 ਘੰਟੇ ਵੀ ਜਿਹੜਾ ਆਹ ਹਵਾ ਰੁਕਣੀ ਆ ਵੀ ਆ 2-3 ਘੰਟੇ ਤੁਸੀਂ ਆਪਦਾ ਇੱਥੋਂ ਮੂਵ ਹੋ ਜਾਓ। ਮੈਂ ਕਿਹਾ ਵੀ ਹੁਣ 2-3 ਘੰਟਿਆਂ 'ਚ ਮੈਂ ਕਿਹੜਾ ਉਹਦਾ ਖਾਣਾ ਕੈਲੀਫੋਰਨੀਆ ਜਾਂ ਐਂਟਰ ਹੋ ਜਾਊਗਾ। ਚਲੋ ਇਹ ਆ ਵੀ ਆਪਾਂ ਇਹ ਆ ਵੀ ਕਿਤੇ ਨਾ ਕਿਤੇ ਹੈ ਨਾ ਸੇਫ ਥਾਂ ਤੇ ਖੜਦੇ ਆ ਜਾ ਕੇ, ਲੋੜ ਲਾੜ ਦਾ ਲੱਥਦੇ ਹੀ ਰਹਿੰਦੇ ਆ, ਇਹ ਕਿਹੜਾ ਇੱਕ ਦਿਨ ਦਾ ਕੰਮ ਆ, ਇਹਦਾ ਚੱਲੀ ਜਾਣਾ। ਉਹ ਹੁਣ ਗੱਡੀਆਂ ਮੂਹਰੇ ਲੱਗੀਆਂ ਨੇ ਆਪਣੇ, ਇਹ ਗੱਡੀ ਵਾਲੇ ਦਾ ਥੋੜਾ ਜਿਹਾ ਬਚਾਅ ਰਹਿੰਦਾ, ਛੋਟੀ ਗੱਡੀ ਆ, ਜੇ ਆਪਣੇ ਵਾਲਾ ਚੋਬਰੂੜਾ ਭਰਾ ਹੋ ਗਿਆ ਕੰਮ ਜ਼ਿਆਦਾ ਵਿਗੜ ਜਾਣਾ। ਸੋ ਗੱਡੀ ਵਾਲੇ ਨੂੰ ਧਿਆਨ 'ਚ ਰੱਖ ਕੇ ਚੱਲਦੇ ਆਪਾਂ। ਬਾਕੀ ਜੋ ਰੱਬ ਨੂੰ ਮਨਜ਼ੂਰ ਆ ਵੀ ਹੋਣਾ। ਕੈਮਰੇ ਦੇ ਵਿੱਚ ਮੈਨੂੰ ਲੱਗਦਾ ਸਾਰਾ ਵਾਈਟ ਵਾਈਟ ਹੋਇਆ ਹੋਇਆ, ਕੁਛ ਨੀਲਾ ਤਾਂ ਹੋਣਾ ਨਹੀਂ। ਇਹਨਾਂ ਦੀ ਅੱਜ ਕੱਲ੍ਹ ਚਾਂਦੀ ਬਣੀ ਹੋਇਆ ਬਾਬਿਓ, ਭਰਾਵਾ ਪਰੇ ਕਰ ਲੈ ਇਹਨੂੰ ਯਾਰ, ਚੰਗਾ ਬੰਦਾ ਸੜਕ ਤੇ ਲਾਈ ਖੜਾ ਗੱਬੇ, ਤੈਨੂੰ ਤਾਂ ਹੈਗਾ ਹੀ ਆ ਵੀ ਟਰੱਕ ਥੱਲੇ ਥੱਲੇ ਹੋ ਜਾਵੇ, ਆ ਵੀਰ ਏਦਾਂ ਨਾ ਕਰ। ਆ ਦੇਖੋ ਫੋਨ ਤੇ ਲੱਗਿਆ ਹੋਇਆ ਸੀ ਹਜੇ ਵੀ, ਆਪਣੇ ਮਗਰ ਰਡਾਰ ਲੱਗੀ ਹੋਈ ਆ ਗੱਡੀਆਂ ਦੀ। ਆਪਾਂ ਮੈਨੂੰ ਲੱਗਦਾ ਵੀ ਅੱਗੇ ਕੱਢਦੀ ਇਹਨਾਂ ਨੂੰ, ਬਹੁਤ ਇਹਨਾਂ ਨੇ ਫਾਇਦਾ ਚੱਕ ਲਿਆ, ਕੱਢਦੇ ਇਹਨਾਂ ਦੀ 10-12 ਮੀਲ ਆਪਾਂ ਨੇ ਮੂਹਰੇ ਲੱਗ ਗਏ, ਆਪਾਂ ਇਹਨਾਂ ਨੂੰ ਗਾਹਾਂ ਕੱਢਦੀ ਹੈ। ਲੈ ਵੀ ਰੋਕ ਲਾ ਟਰੱਕ ਜੱਟਾ, ਲਾ ਦੇ 4 ਵੇ, ਦੇਖਿਓ ਕਿੰਨੀਆਂ ਗੱਡੀਆਂ ਲੰਘਣੀਆਂ, ਇਹ ਬਹੁਤ ਫਾਇਦਾ ਚੱਕ ਲਿਆ ਇਹਨਾਂ ਨੇ ਆਪਣਾ। ਹੋਰ ਨਹੀਂ ਹੁਣ ਆਪਾਂ ਇਹਨਾਂ ਦਾ ਫਾਇਦਾ ਚੱਕਾਂਗੇ। ਚੱਲ ਬਾਈ ਲੰਘੋ ਗਾਹਾਂ, ਲੰਘੋ ਗਾਹਾਂ। ਆਜੋ ਆਜੋ ਆਜੋ, ਹੱਥ ਮਾਰਦਾ ਉਹਨਾਂ ਨੂੰ ਵੀ ਲੰਘਿਆ ਬਾਈ ਜੀ, ਅੱਗੇ ਲੰਘਿਆ ਅੱਗੇ। ਜਿਹੜੀ ਇਹ ਗੱਡੀਆਂ ਇੱਕ ਰਹਿ ਗਿਆ, ਦੂਆ 2 3 4 ਚੱਲ ਛੋਟੇ ਚੱਲ, ਜਾਣਾ ਹੀ ਪੈਣਾ ਅੱਗੇ। 5 ਆ ਜਾ ਭਾਊ, ਤੂੰ ਵੀ ਆ ਜਾ। 6 7 ਚੱਲੀਏ ਹੁਣ ਆਪਾਂ ਵੀ 8ਵਾਂ ਹਲੇ 2 ਹੋਰ ਆਉਂਦੇ ਨੇ, ਉਹ ਹੌਲੀ ਹੌਲੀ ਹੋ ਗਏ। ਹੁਣ ਇਹ ਆ ਮਿੱਤਰੋ, ਤੁਹਾਨੂੰ ਥੱਲੇ ਮਾੜੀ ਮਾੜੀ ਮਾਮੂਲੀ ਜੀ ਸੜਕ ਦਿਖਣ ਲੱਗ ਗਈ ਹੋਊਗੀ। ਇਹਦਾ ਇਹੀ ਆ ਵੀ ਲਾਈਨ ਜੀ ਬਣ ਜਾਂਦੀ ਹੈ ਨੀਚੇ, ਕਿਉਂਕਿ ਯਾਰ ਆਪਣੇ ਕੋਲ ਸਮਾਨ ਵੱਡਾ, ਸੋ ਆਪਾਂ ਨੂੰ ਰਿਸਕ ਥੋੜਾ ਜਿਹਾ ਜ਼ਿਆਦਾ। ਇਹਨਾਂ ਦਾ ਤਾਂ ਛੋਟੇ ਟਰੱਕ ਨਾਲ ਨਿਕਲ ਜਾਂਦਾ, ਇਹਨਾਂ ਨੂੰ ਤਾਂ ਚੱਲ ਆਪਾਂ ਵੀ ਕੱਢ ਦਾਂਗੇ ਜੇ ਲੋੜ ਪੈ ਗਈ, ਤਾਂ ਆਪਾਂ ਨੂੰ ਇਹ ਸਾਰੇ ਰਲ ਕੇ ਆਪਾਂ ਨਹੀਂ ਕੱਢ ਹੋਣੇ ਇਹਨਾਂ ਤੋਂ। ਆਪਣੇ ਵਾਲਾ ਝੂਟਾ ਵੀ ਸਾਈਡ ਤੇ ਗੱਡੀ ਦੇਖਿਆ ਤੁਸੀਂ, ਸੋ ਇਹ ਤਾਂ ਵਿਚਾਰੀ ਜ਼ਿਆਦਾ ਹੀ ਕੁੱਟ ਗਈ ਹੈ ਨਾ। ਚਲੋ ਬਾਬਾ, ਇਹ ਗੱਡੀਆਂ ਵਾਲੇ ਤਾਂ ਮੋਸਟਲੀ ਭਾਈ ਘਰੇ ਹੀ ਰਿਹਾ ਕਰੋ ਮੇਰਾ ਵੀਰ, ਬਾਹਰ ਬੂਰ ਨਾ ਆਇਆ ਕਰੋ। ਇਹ ਯਾਰ ਸਨੋ ਹਟਾਉਣੇ ਵਾਲੇ ਕਿਹੜੇ ਪਿੰਡ ਵਗ ਗਏ ਯਾਰ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਹੈਗੀ। ਪਤੰਦਰੋਂ ਆਹ ਦੇਣਾ ਚਾਹ ਕੇ ਤੁਹਾਨੂੰ ਪਤਾ ਵੀ ਆਹ ਕੰਮ ਹੋਣਾ, ਤੇ 2-4 ਟਰੱਕ ਵਾਲੇ ਵੱਧ ਰੱਖ ਲਿਆ ਕਰੋ, ਅਸੀਂ ਛੁੱਟੀ ਕਰ ਲਿਆ ਕਰਾਂਗੇ, ਸਾਨੂੰ ਬੁਲਾ ਲਿਆ। ਆ
ਆਪਦੀ ਜੌਬ ਆ। ਹੁਣ ਐ ਕਰਿਓ ਮਿੱਤਰੋ, ਮੈਂ ਜਾਣਾ 40 ਮੀਲਾਂ ਹੋਰ, 10 ਮੀਲਾਂ ਮੈਂ ਆ ਗਿਆ, ਠੀਕ ਆ। ਹੁਣ 40 ਮੀਲਾਂ ਮੇਰੇ ਮੂਹਰੇ ਕਿਰਾਇਆ ਲਾ ਕੇ ਰੱਖੋ, ਠੀਕ ਆ। ਆਹਾ ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ। ਚਲੋ ਸੜਕ ਦਿਖਣ ਲੱਗ ਗਈ ਤੇ ਨਾਲ ਵੀ ਪਾਉਣ ਲੱਗ ਗਏ ਚੋਪਰ। ਹੁਣ ਇਹ ਹੋ ਗਿਆ ਆਪਾਂ ਨੂੰ ਵੀ ਆਪਾਂ ਹੁਣ ਕਿਤੇ ਇੱਥੇ ਨਾ ਕਹਿ ਦੇਣ ਵੀ ਅਸੀਂ ਤਾਂ ਬਾਈ ਇੱਥੇ ਰੱਖੇ ਜਾਣਾ ਸੀ ਇੱਕ ਐਗਜ਼ਿਟ ਤੱਕ। ਐ ਨਾ ਕਰਿਓ ਮੇਰਾ ਵੀਰ। ਆ ਕੀ ਹੋ ਗਿਆ, ਕੰਮ ਜ਼ਿਆਦਾ ਵੱਧ ਗਿਆ ਬਾਬਿਓ ਇੱਥੇ। ਆ ਜਿਹੜਾ ਇਹਨਾਂ ਦਾ ਲੂਣ ਵਾਲਾ ਟਰੱਕ ਆ, ਇਹਨੂੰ ਕੱਢੋ ਯਾਰ ਬੁਲਾ ਕੇ ਜਲਦੀ ਬਾਬਿਓ। ਇਹਨੂੰ ਕੱਢ ਕੇ ਤਾਂ ਹੀ ਟਰੱਕ ਰੋਡ ਸਾਫ਼ ਹੋਣਗੇ। ਆ ਆਪਣਾ ਵੀਰ ਤੇਲ ਵਾਲਾ ਟਰੱਕ ਆ, ਪਰ ਉਤਰਿਆ ਥੋੜਾ ਜਿਹਾ ਹੀ ਆ, ਬਚਾ ਰਹਿ ਗਿਆ ਇਹਦਾ। ਜਲਦੀ ਉਹ ਆ ਜਾਊਗਾ। ਧਿਆਨ ਨਾਲ ਚਲਾਇਆ ਕਰੋ ਯਾਰ, ਬਾਕੀ ਕੰਮ ਤਾਂ ਹੁੰਦੇ ਰਹਿਣੇ ਆ ਹਨਾ। ਜਿਹੜੀ ਲਾਈਫ ਆ ਬਹੁਤ ਜ਼ਰੂਰੀ ਆ। ਉਹ ਪੱਲੇ ਹੀ ਧੱਕੀ ਆਉਂਦਾ ਸੜਕ। ਘੰਟੇ ਆਪਣੇ ਕੋਲ 2 ਆ ਬਾਬਿਓ। ਜੇ ਤਾਂ ਆਪਾਂ 2 ਘੰਟਿਆਂ 'ਚ ਆਪਣੀ ਮੰਜ਼ਿਲ ਤੇ ਪਹੁੰਚ ਗਏ ਤੇ ਠੀਕ ਆ, ਨਹੀਂ ਉਸ ਤੋਂ ਬਾਅਦ ਇਹੀ ਕੁੱਤਕਲੇ ਫੇਰ ਚੱਲ ਪੈਣਾ। ਸੋ ਮਾਗਰ ਤਾਂ ਜਿਗਰਾ ਵੀ ਨਹੀਂ ਪਿਆ ਹੈਗਾ ਵੀਡੀਓ ਬਣਾਉਣ ਦਾ, ਵੀ ਕਿੱਦਾਂ ਵੀਡੀਓ ਬਣਾਈਏ ਹੈ ਨਾ। ਕਿਉਂਕਿ ਵੀਡੀਓ ਬਣਾਉਣ ਜੇ ਹਾਲਾਤ ਹੀ ਨਹੀਂ ਸੀ ਹੈਗੇ, ਮੂਹਰੇ ਨਹੀਂ ਦੀਦਾ ਸੀ, ਰੱਬ ਰੱਬ ਕਰਦੇ ਆ ਰਹੇ ਸੀ। ਤੇ ਫੋਰਵੇ ਫਲੈਸ਼ਰ ਬੰਦ ਕਰ ਦਈਏ। ਆਹ ਦੇਖੋ ਉਧਰ ਵੀ, ਉਧਰ ਦਾ ਚੋਪਰ ਚੈਨਾ ਵੀ ਪਾਈ ਆਉਂਦੇ ਆ। ਨਹੀਂ ਚੈਨਾ ਨਹੀਂ ਪਾਈ ਆਉਂਦੇ, ਉਹ ਲੋੜੇ ਹਲਕੇ ਆ ਥੋੜੇ ਜਿਹੇ, ਉਹਦੇ ਕਰਕੇ ਸਲਿੱਪ ਕੱਢਦੇ ਆ। ਤੇ ਅੱਜ ਤੁਹਾਡੇ ਭਰਾ ਨੇ ਇੱਕ ਬੰਦੇ ਦੀ, ਆਪਣੇ ਪੰਜਾਬੀ ਭਰਾ ਦੀ ਹੈਲਪ ਕੀਤੀ। ਚਲੋ ਹੈਲਪ ਇੱਕ ਵੱਖਰੀ ਗੱਲ ਆ ਹਨਾ। ਆ ਵੀ ਆਪਣਾ ਪੰਜਾਬੀਆਂ ਦੇ ਟਰੱਕ ਆ। ਇਹ ਵੀਰ ਸਾਈਡ ਤੇ ਉਤਰ ਗਿਆ, ਇਹਦਾ ਵੀ ਪੁਲ ਦੇ ਹੇਠ ਸਾਈਡ ਤੇ ਉਤਰ ਗਿਆ। ਉਹ ਵਿਚਾਰੇ ਦਾ ਟਰੱਕ ਥੱਲੇ ਉਤਰ ਗਿਆ ਸੀ, ਉਹਦੇ ਕੋਲ ਫੂਡ ਵੀ ਨਹੀਂ ਸੀ ਹੈਗਾ। ਫੂਡ ਮੇਰੇ ਕੋਲ ਵੀ ਨਹੀਂ ਜ਼ਿਆਦਾ ਹੈਗਾ ਸੀ, ਕਿਉਂਕਿ ਜਦੋਂ ਮੈਂ ਰਾਤ ਨੂੰ ਉੱਥੋਂ ਲੰਘਿਆ, ਸਾਰੇ ਢਾਬੇ ਰਾਤ ਨੂੰ ਕ੍ਰਾਸ ਕੀਤੇ ਆ ਹਨਾ। ਤੇ ਫੂਡ ਆਪਣੇ ਕੋਲ ਵੀ ਨਹੀਂ ਸੀ ਹੈਗਾ, ਪਰ ਚਲੋ ਹੈਗੀਆਂ ਸੀ 4 ਰੋਟੀਆਂ 2 ਆਪਾਂ ਭਰਾ ਹੁੰਦੇ। ਸੋ ਇੱਦਾਂ ਯਾਰ ਹੈਲਪ ਕਰਿਆ ਕਰੋ ਜਿੱਥੇ ਕੋਈ ਮਿਲ ਜਾਂਦਾ। ਜਿਵੇਂ ਹੁਣ ਉਹ ਚਲੋ ਟਰੱਕ ਕੇ ਥੱਲੇ ਉਤਰਿਆ ਹੋਇਆ ਸੀ, ਇਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ ਸੀ ਹਨਾ। ਪਰ ਮੈਂ ਕਿਹਾ ਕੋਈ ਨਹੀਂ, ਆਪਾਂ ਵੀ 4 ਨਾਲ ਖਾ ਲਾਂਗੇ, ਅੱਜ ਇੱਕ ਕੱਲ੍ਹ ਨੂੰ ਖਾ ਲਾਂਗੇ। ਫੂਡ ਰੱਖਿਆ ਕਰੋ ਯਾਰ, ਜੇ ਬਹੁਤਾ ਨਹੀਂ ਦੁੱਧ ਰੱਖ ਲਿਆ ਕਰੋ, ਲੱਲਾ ਬੰਬਾ ਵਿੱਚ ਰੱਖਿਆ ਕਰੋ 2 ਦਿਨ ਦਾ ਸਮਾਨ। ਯਾਰ ਵਿੱਚ ਤਾਂ ਡਰਾਈਵਰ ਬਾਹਲੇ ਸਿਰਾਣੇ ਆ ਦੇ 40-50 ਦੀ ਸਪੀਡ ਤੇ ਆਉਂਦਾ। ਮੈਨੂੰ ਲੱਗਦਾ ਇਹ ਨਹੀਂ ਪਤਾ 50 ਦੀ ਸਪੀਡ ਤੋਂ ਵੀ ਵੱਧੇ ਆਉਂਦਾ ਹੋਵੇ। ਦੂਜੀ ਗੱਲ, ਕਿਸੇ ਮਗਰ ਲੱਗ ਕੇ ਕਦੇ ਵੀ ਟਰੱਕ ਨਾ ਭਜਾਓ ਵੀ ਉਹ ਇੰਨੀ ਦੀ ਸਪੀਡ ਤੇ ਆ, ਉਹ ਇੰਨੀ ਦੀ ਸਪੀਡ ਤੇ ਆ ਨਾ। ਤੁਸੀਂ ਆਪਦਾ ਦੇਖੋ ਵੀ ਤੁਸੀਂ ਕਿੰਨੀ ਸਪੀਡ ਤੇ ਹੋ। ਉਹ ਭਰਾਵਾ ਐਕਸੀਟ ਨਾ ਕੱਢ ਮੇਰਾ ਵੀਰ। ਇੱਕ ਐਕਸੀਟ ਲੈ ਗਿਆ ਕੱਢ ਕੇ, ਤੇ ਇੱਕ ਆਪਣੇ ਮੂਰੇ ਜਾ ਰਿਹਾ। ਥੱਲੇ ਦਾ ਮਿੱਤਰੋ ਬਿਲਕੁਲ ਜਿਹੜਾ ਦੀਦੀ ਹੈ ਚਿੱਟੀ ਹੈ ਨਾ, ਵੀ ਇਹ ਤਾਂ ਬਿਲਕੁਲ ਉਹ ਬਣੀ ਹੋਈ ਆ। ਇੱਥੇ ਆ ਗਿਆ ਸੀ ਪਹਿਲਾਂ, ਮੈਂ ਇੱਥੇ ਸੋਚਦਾ ਸੀ ਵੀ ਇੱਥੇ ਤੱਕ ਪਹੁੰਚਣਾ ਮੈਂ। ਜਿਹੜਾ ਹਾਈ ਐਗਜ਼ਿਟ ਆ ਨਾ, ਇਹਦੇ ਉੱਪਰ ਗੈਸ ਸਟੇਸ਼ਨ ਆ, ਟਰੱਕ ਗੈਸ ਸਟੇਸ਼ਨ ਆ। ਇੱਥੇ ਤੱਕ ਮੈਂ ਸੋਚਦਾ ਸੀ ਵੀ ਮੈਂ ਇੱਥੇ ਤੱਕ ਆਉਣਾ, ਵੀ ਇਹ ਕੱਢ ਕੇ ਫਿਰ ਆਪਾਂ ਖੜਖੁੜ ਜਾਵਾਂਗੇ ਜਦੋਂ ਵੀ ਵੈਦਰ ਠੀਕ ਹੋ ਗਿਆ। ਪਰ ਉਹ ਪੁਲਿਸ ਵਾਲਾ ਕਹਿ ਗਿਆ ਵੀ 2 ਘੰਟੇ ਇਹ ਸਨੋ ਸਟਰੋਮ ਆਇਆ ਪਿਆ, ਉਹਦੇ ਕਰਕੇ ਹਵਾ ਵੀ ਚੱਲਦੀ ਆ ਤੇ ਨਾਲ ਸਨੋ ਵੀ ਆ। ਹੁਣ ਸਨੋ ਤਾਂ ਹਟ ਜਾਣੀ ਆ, ਪਰ ਇਸ ਤੋਂ ਬਾਅਦ ਫਿਰ ਹਵਾ ਚੱਲਣੀ ਆ 2 ਘੰਟਿਆਂ ਬਾਅਦ। ਜਿਹੜੀ ਆ ਸਾਈਡ ਤੇ ਸਨੋ ਪਈ ਆ, ਇਹੀ ਉੱਡਣ ਲੱਗ ਜਾਂਦੀ ਆ ਦੁਬਾਰ ਤੇ, ਕਿਉਂਕਿ ਪਈ ਬਹੁਤ ਜ਼ਿਆਦਾ ਸਨੋ। ਇਹ ਕੁਛ ਉੱਪਰ ਉੱਧਰ ਆ ਰਿਹਾ ਜਹਾਜ਼ ਬਣਾਈ ਜ਼ਿਆਦਾ। ਫਿਰ ਇਹ ਸਨੋ ਦੇ ਹੀ ਇੰਨੇ ਐਕਸਪਰਟ ਆ ਵੀ ਪਤੰਦਰ ਦੇ ਜਿਹੜੇ ਜਹਾਜ਼ ਬਣਾਈ ਜਾਂਦੇ ਆ ਟਰੱਕਾਂ ਦੇ ਹਨਾ, ਜਾਂ ਸਮਥਿੰਗ ਕੁਛ ਹੋਊਗਾ, ਕੀ ਕਹਿ ਸਕਦੇ ਆ। ਦੇਖ ਲਓ ਆਪਾਂ ਟਰੱਕ ਵਾਲਿਆਂ ਨੂੰ ਗਾਲਾਂ ਕੱਢਦੇ ਸੀ, ਚੋਬਰ ਨੇ ਰੂਹ ਖੁਸ਼ ਕਰਤਾ, ਉਹਦੇ ਮਾਗਰੇ ਜਾ ਰਹੇ ਆਪਾਂ। ਹੁਣ ਮੈਨੂੰ ਇਹ ਆ ਵੀ ਹੁਣੇ ਲੈ ਜਾਣ ਸਿਰੇ ਤੱਕ, ਇੱਥੇ ਕੋਈ ਐਕਸੀਡੈਂਟ ਜਾਂ ਨਾ ਕੱਢ ਕੇ ਖੜ ਜਾਣ ਵੀ ਬਾਈ ਜੀ ਅਸੀਂ ਤਾਂ ਬਸ ਇੱਥੋਂ ਤੱਕ ਹੀ ਸੀ।
ਸਰਪੰਚ ਸੀ ਉਹ ਛੱਡ ਗਿਆ ਆਪਣਾ ਸਾਥ, ਉਹਨਾਂ ਨੇ ਲੈ ਲਿਆ ਐਕਸੀਡੈਂਟ। ਤੇ ਹੁਣ ਆਹ ਲੈਨ ਜੀ ਬਣੀ ਵੀ ਆ ਮੂਹਰੇ, ਇੱਕ ਗੱਡੀ ਲੰਘ ਕੇ ਗਈ ਆ ਉਹਦੀ ਨਿੱਕੀ ਜੀ ਲੈਨ ਆ ਜਿਹਦੇ ਸਹਾਰੇ ਆਪਾਂ ਤੁਰੇ ਜਾ ਰਹੇ ਹਾਂ। ਉਮੀਦ ਆ ਵੀ ਗਾਹਾਂ ਕੋਈ ਨਾ ਕੋਈ ਹੋਊਗਾ ਜਾਂ ਫਿਰ ਆਪਾਂ ਨੂੰ ਵੇਟ ਕਰ ਲਾਂਗੇ ਆਪਾਂ, ਕਿਉਂਕਿ ਉਹਨਾਂ ਨੇ 2 ਘੰਟੇ ਗਏ ਸੀ, ਅੱਧਾ ਘੰਟਾ ਲੱਗਿਆ। ਇਸ ਤੋਂ ਬਾਅਦ ਫਿਰ ਸਟਾਰਟ ਹੋ ਜਾਣਾ। ਫਿਰ ਨਹੀਂ ਮੈਨੂੰ ਲੱਗਦਾ ਇਹ ਜਦੋਂ ਰੁਕ ਜਾਂਦਾ ਉਦੋਂ ਹੀ ਸਾਫ਼ ਕਰਨਗੇ ਮੇਰੇ ਹਿਸਾਬ ਨਾਲ। ਤੇ ਬਾਕੀ ਦੇਖਦੇ ਆ ਜੇ ਗਾਹਾਂ ਵੀ, ਕਿਉਂਕਿ ਜਿਹੜੀ ਦੂਜੀ ਸਾਈਡ ਆ ਉਹ ਸਾਫ਼ ਆ, ਉਹ ਬਿਲਕੁਲ ਉਹਨਾਂ ਨੇ ਸਾਫ਼ ਕੀਤੀ ਹੋਈ ਹੈ। ਜਿੱਦਾਂ ਪਹਿਲਾਂ ਉਹ ਟਰੱਕ ਸੀ ਜਾਂ ਤਾਂ ਫਿਰ ਉਹਨਾਂ ਦਾ ਤੇਲ ਪਾਣੀ ਮੁੱਕ ਗਿਆ, ਉਹ ਜਿਹੜਾ ਨੂਣ ਵਗੈਰਾ ਹੁੰਦਾ ਉਹ ਹੁਣ ਭਰ ਕੇ ਤੁਰਨਗੇ। ਪਰ ਜਿੱਥੇ ਤੱਕ ਆਪਾਂ ਨੂੰ ਸੇਫ ਆਪਾਂ ਉਨੀ ਡਰਾਈਵ ਕਰਨੀ ਆ। ਜਿੱਦਾਂ ਹੁਣ ਆ ਬਿਲਕੁਲ ਹੀ ਦਿਖਣੋਂ ਹਟ ਗਿਆ ਹੈ ਨਾ, ਕੈਮਰੇ 'ਚ ਪਤਾ ਨਹੀਂ ਸਹੀ ਦੀਦਾ ਹੋਊਗਾ ਜਾਂ ਨਹੀਂ ਦੀਦਾ ਹੋਊਗਾ, ਆਈ ਡੋਂਟ ਨੋ। ਪਰ ਹੁਣ ਸੜਕ 'ਤੇ ਤਾਂ ਜਿੱਦਾਂ ਮਾੜਾ ਜਿਹਾ ਆ ਗਿਆ ਦੇਖਣ ਨੂੰ, ਇਹ ਇੱਥੇ ਆ ਥੋੜ੍ਹਾ ਜਿਹਾ, ਦੂਜੀ ਸਾਈਡ ਸਾਫ਼ ਆ। ਬਾਕੀ ਰਾਤ ਨੂੰ ਫੇਰ ਆ ਇਹੀ ਕੁਛ ਫੇਰ ਆਉਣਾ ਕੱਲ੍ਹ ਨੂੰ। ਇਹ ਚੱਲਦਾ ਹੀ ਰਹਿਣਾ। ਆਹ ਲੈਫਟ ਸਾਈਡ ਤੇ ਟਰੱਕ ਦੇਖ ਰਹੇ ਹੋ, ਬਿਲਕੁਲ ਮਾੜਾ ਜਿਹਾ ਨੀਚੇ ਉਤਰਿਆ ਹੋਇਆ, ਕੋਈ ਜ਼ਿਆਦਾ ਨਹੀਂ ਹੈਗਾ ਹੈ ਨਾ। ਪਰ ਟਰੱਕਾਂ ਦੇ ਟਾਇਰਾਂ ਦੇ ਗੁੱਡੀ ਨਹੀਂ ਹੁੰਦੀ ਬਿਲਕੁਲ ਵੀ, ਜਿਹੜਾ ਮੇਨ ਰੀਜ਼ਨ ਬਣਦਾ ਇਹਨਾਂ ਦੇ ਟਾਇਰਾਂ ਤੇ ਗੁੱਡੀ ਨਹੀਂ ਹੁੰਦੀ ਹੈਗੀ। ਇਹਦਾ ਖੜੀ ਸੜਕ 'ਤੇ ਵੀ ਜਿੱਦਾਂ ਹੁਣ ਮੈਂ ਇੱਥੇ ਰੋਕ ਲਵਾਂ, ਜੇ ਮਾੜਾ ਮੋਟਾ ਵੀ ਇਹ ਥੱਲੋਂ ਉਹ ਕਰ ਗਿਆ, ਮੰਨ ਲਓ ਵੀ ਆਪਣਾ ਇੱਕ ਵਾਰ ਸਲਿੱਪ ਕੱਢ ਗਿਆ, ਮੁੜ ਕੇ ਇਹਨੇ ਤੁਰਨਾ ਦਰਨਾ ਥੋੜ੍ਹੀ ਆ। ਹੁਣ ਥੋੜ੍ਹੀ ਜਿਹੀ ਆਸ ਜਾਗੀ ਆ, ਇੱਥੋਂ ਹਾਈਵੇ 2 ਇਕੱਠੇ ਹੋਣੇ ਆ, ਇੱਕ ਤਾਂ ਚੱਲਣਾ 60 ਤੇ ਇੱਕ ਚੱਲਣਾ 15। ਹੁਣ ਦੇਖਦੇ ਆ ਵੀ 2 ਹਾਈਵੇ ਇੱਥੋਂ ਇਕੱਠੇ ਚੱਲਣੇ ਆ, ਵੀ ਕਿੱਦਾਂ ਬਣਦਾ, ਸਹੀ ਆ ਜਾਂ ਕੀ ਗੱਲਬਾਤ ਆ। ਆਹ ਬ੍ਰਿਜ ਤੋਂ ਪਰਲੀ ਸਾਈਡ 2 ਰੋਡ ਇਕੱਠੇ ਸਟਾਰਟ ਹੋਣੇ ਆ। ਹਾਲਾਤ ਤਾਂ ਮੈਨੂੰ ਉਹੀ ਲੱਗਦੇ ਆ, ਕੋਈ ਫਰਕ ਤਾਂ ਪਿਆ ਨਹੀਂ ਹੈ। ਬਾਕੀ ਜਾ ਕੇ ਪਤਾ ਲੱਗੂ ਜਦੋਂ ਐਕਸੀਟ ਉਤਰ ਗਏ। ਪਰਲੀ ਸਾਈਡ ਵਧੀਆ ਸਾਫ਼ ਕੀਤੀ ਵੀ ਆ ਉਹਨਾਂ ਨੇ, ਉਧਰ ਗੋਡਾ। ਚਲੋ ਕੋਈ ਨਹੀਂ, ਨਹੀਂ ਭਾਈ ਆਪਣੀ ਤਾਂ ਸਾਈਡ ਇਹਨਾਂ ਨੇ ਟੈਂਪਰੇਚਰ ਵੀ ਥੋੜਾ ਹਾਈ ਹੋਇਆ। ਜਦੋਂ ਆਪਾਂ ਉੱਥੇ ਸੀ ਉੱਥੇ ਫਾਰਨਹੀਟ ਹੈਗਾ ਸੀ 20 ਦਾ, ਤੇ ਇਸ ਟਾਈਮ ਹੋ ਗਿਆ 30 ਦਾ। ਨਹੀਂ ਓਏ ਕੀਤਾ ਹੋਇਆ ਬਾਈ। ਲਓ ਵੀ ਹੁਣ ਇਹਦਾ ਇਹ ਆ ਵੀ ਥੱਲੇ ਦਾ ਵੈਸੇ ਇਹਦੇ ਵੀ ਬਲੈਕ ਆਈਸ ਜਮੀ ਹੋਈ ਆ, ਪਰ ਆਪਾਂ ਨੂੰ ਸ਼ੋਰ ਹੋ ਜਾਂਦਾ ਵੀ ਆਪਾਂ ਸੇਫ ਰੋਡ ਦੇ ਉੱਪਰ ਨਹੀਂ। ਫਿਰ ਉਹੀ ਕੁਝ ਹੋ ਗਿਆ, ਚਾਹ ਨੂੰ ਸਾਰੇ ਚਾਹ ਉਤਰ ਗਿਆ। ਇਹਦਾ ਆਪਾਂ ਨੂੰ ਇਹ ਹੋ ਜਾਂਦਾ ਵੀ ਯਾਰ ਆਪਾਂ ਸੇਫ ਤੁਰੇ ਜਾਂਦੇ ਹਾਂ, ਹੋਰ ਤਾਂ ਕੁਛ ਨਹੀਂ ਹੁੰਦਾ। ਜਿਵੇਂ ਲੈਫਟ ਸਾਈਡ ਤੇ ਉਹਨੇ ਚਲਾਉਣ, ਆ ਲੈਫਟ ਸਾਈਡ ਤੇ ਦੇਖੀ ਉਹਨੇ ਕੱਚੇ 'ਚ ਉਹ ਕਰਿਆ ਪਿਆ। ਟਰੱਕ ਇੱਥੇ ਸਲਿੱਪ ਕਰ ਰਿਹਾ। ਹੁਣ ਆਪਾਂ ਨੂੰ ਆਪ ਨਹੀਂ ਪਤਾ ਲੱਗ ਰਿਹਾ ਵੀ ਆਪਾਂ ਕੱਚੇ ਤੁਰੇ ਫਿਰਦੇ ਹਾਂ ਕਿ ਪੱਕੇ ਤੁਰੇ ਫਿਰਦੇ ਹਾਂ। ਸਭ ਤੋਂ ਵੱਡੀ ਗੱਲ ਆ ਇਹ। ਪਰਲਾ ਰੋਡ ਬਿਲਕੁਲ ਸਾਫ਼ ਆ। ਕੋਈ ਨਹੀਂ, ਲਓ ਵੀ ਆਹ ਟਰੱਕ ਵਾਲੇ ਨੇ ਮਾਰੀ ਆ ਹਿੰਮਤ। ਗੁੱਡ ਜੌਬ ਬ్రో, ਗੁੱਡ ਜੌਬ। ਖਿੱਚੀ ਚੱਲ ਕੰਮ ਨੂੰ। ਅੱਛਾ ਇਹਦਾ ਖਾਸਾ ਹੀ ਕੰਮ ਖਿੱਚੀ ਫਿਰਦੇ ਆ। ਇੱਕ ਹੋਰ ਆ ਗਿਆ, ਲੈ ਵੀ ਕਰ ਦੋ ਰੋਡ ਸਾਫ਼ ਕਰ ਦੋ ਮਿੱਤਰੋ। ਮੁੜਿਆ ਚੁੱਕਿਆ ਮੁੜਿਆ। ਲਓ ਵੀ ਹੁਣ ਇਹਨਾਂ ਨੇ ਚੰਗੀ ਖੁੱਤੀ ਪਾ ਦੇਣੀ ਆ ਰੋਡ ਤੇ। ਵਧੀਆ ਕਲੀਅਰ ਕਰ ਦੇਣਾ। ਆ ਜਾ ਤੂੰ ਵੀ ਬਹੁਤ ਟਾਈਮ ਤੋਂ ਔਖਾ।
ਭਜਾਉਣ ਦਾ ਨਹੀਂ ਹੈਗਾ। ਦੁੱਖ ਉਦੋਂ ਹੁੰਦਾ ਜਦੋਂ ਇੱਦਾਂ ਆਹ ਵੀਰ ਦਾ ਟਰੱਕ ਉਤਰਿਆ ਹੈ ਨਾ ਨੀਚੇ। ਪਰ ਇਹਦੇ 'ਚ ਇਹਦੀ ਵੀ ਕੋਈ ਗਲਤੀ ਨਹੀਂ ਹੋ ਸਕਦੀ ਕਿਉਂਕਿ ਮਗਰੋਂ ਆਇਆ ਯਾਰ, ਉਹ ਕਿਸੇ ਨੂੰ ਵੀ ਰੋਡ ਦਿਖੇ ਨਹੀਂ ਰਹੀ ਸੀ ਹੈ ਨਾ। ਅਤੇ ਹੁਣ ਤਾਂ ਬਹੁਤ ਫਰਕ ਪੈ ਗਿਆ, ਜਾਣੀ ਕਿ ਹਵਾ ਖੜ ਗਈ ਆ, ਸਲੋ ਆਉਣੋਂ ਹਟ ਗਈ ਹੈ ਨਾ। ਪਹਿਲਾਂ ਮੇਰਾ ਜਿਗਰਾ ਹੋਰ ਦੱਸੋ ਵੀਡੀਓ ਬਣਾਉਣ ਨੂੰ ਨਹੀਂ ਬਣਿਆ ਸੀ, ਨਾਲੇ ਮੈਂ ਕੈਮਰਾ ਹੱਥ 'ਚ ਨਹੀਂ ਫੜਿਆ ਹੁੰਦਾ ਹੈ ਨਾ, ਤੇ ਲਾਇਆ ਹੋਇਆ ਆਪਣਾ ਇਹਦੇ 'ਤੇ ਬੋਰਡ 'ਤੇ। ਸਭ ਤੋਂ ਵੱਡੀ ਗੱਲ ਇਹ ਆ ਵੀ ਬੰਦੇ ਦਾ ਜਿਗਰਾ ਪੈਂਦਾ ਹੀ ਨਹੀਂ ਹੈਗਾ ਯਾਰ। ਮੈਨੂੰ ਤਾਂ ਇਹ ਜੈਲਸ ਹੋਈ ਜਾਂਦੇ ਆ ਪਰਲੀ ਲਾਈਨ ਵਾਲਿਆਂ ਨਾਲ, ਉਹਨਾਂ ਦਾ ਰੋਡ ਬਿਲਕੁਲ ਕਲੀਨ ਕੀਤਾ ਪਿਆ ਬਿਲਕੁਲ। ਯਾਰ ਸਾਡੇ ਵਾਲੀ ਸਾਈਡ ਕਾਹਤੋਂ ਐਂ ਕਰਿਆ ਤੁਸੀਂ? ਇੱਕ ਟਰੱਕ ਲਾਉਣਾ ਸੀ, ਇੱਕ ਉੱਧਰ ਲਾਉਂਦੇ ਇੱਕ ਇੱਧਰ ਲਾਉਂਦੇ। ਮਾੜੀ ਗੱਲ ਆ ਯਾਰ ਤੁਹਾਡੀ। ਮਾੜੀ, ਬਹੁਤ ਜ਼ਿਆਦਾ ਮਾੜੀ। ਆਪਾਂ ਤਾਂ ਆਹ ਭਾਊ ਦੇ ਮਗਰ ਜਾਵਾਂਗੇ ਟੌਰ ਨਾਲ। ਭਾਜੀ ਆਪਾਂ ਤੇਰੇ ਨਾਲ ਆ, ਬੜੀ ਨਾ ਕਰ। ਇੱਕ ਹੋਰ ਸਲਾਹ ਦਵਾਂ, ਜਿਹੜੇ ਬਲੌਗ ਦੇਖਦੇ ਆ, ਕਦੇ ਵੀ ਟਰੱਕ ਦੇ ਨਾਲ ਨਾ ਜਾਓ। ਸਲੋ ਟਾਈਮ ਹੋ ਗਿਆ, ਉਂਝ ਵੀ ਹੋ ਗਿਆ ਯਾਰ, ਕਦੇ ਵੀ ਟਰੱਕ ਦੇ ਬਰਾਬਰ ਨਾ ਜਾਓ। ਟਰੱਕ ਵਾਲੇ ਦਾ ਮਾੜਾ ਜਾਂ ਸਟੇਰਿੰਗ ਇੱਧਰ ਉੱਧਰ ਨੂੰ ਹੋ ਗਿਆ ਤੇ ਟਰੱਕ ਵਾਲੇ ਦਾ ਜਾਣਾ ਕੁਛ ਨਹੀਂ ਤੇ ਤੁਹਾਡਾ ਰਹਿਣਾ ਕੁਛ ਨਹੀਂ। ਉਹ ਹਿੰਦੀ ਦਾ ਡਾਇਲੌਗ ਜਾਂ ਜਦੋਂ ਬੋਲਦੇ ਹੁੰਦੇ ਆ, ਕਹਿੰਦੇ ਹੁੰਦੇ ਨੇ ਨਿਗਾਹ ਹਟੀ ਦੁਰਘਟਨਾ ਘਟੀ। ਉਹ ਕੰਮ ਆ ਭਰਾ, ਟਰੱਕ ਦੇ ਲਵੇ ਕਦੇ ਨਾ ਜਾਓ। ਤੇ ਟਰੱਕ ਦੀ ਜਿਹੜੇ ਉੱਪਰਲੀ ਸਾਈਡ ਆ ਉੱਧਰ ਦੀ ਓਵਰ ਟੈਕ ਨਾ ਕਰੋ ਟਰੱਕ ਨੂੰ ਕਦੇ ਵੀ, ਕਿਉਂਕਿ ਥੱਲੇ ਦੀਦਾ ਕੁਛ ਨਹੀਂ ਹੁੰਦਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਹੁਣ ਆਹ ਗੱਡੀ ਵਾਲਾ ਇੱਕ ਆਉਂਦਾ ਸੀ ਮੇਰੇ ਵਾਲੇ ਤੋਂ, ਸਲੋ ਦਾ ਵੱਡਾ ਰੋਡ ਆਇਆ, ਉਹਦੇ ਮੂਹਰੇ ਗਿਰ ਗਿਆ ਜਾ ਕੇ, ਜਾਣੀ ਕਿ ਉਹਦੀ ਗੱਡੀ ਤੇ ਨਹੀਂ ਵੱਜਿਆ ਹੈਗਾ। ਉਹਨੇ ਹੌਲੀ ਕਰ ਲਿਆ ਕਿਉਂਕਿ ਜਿਹੜਾ ਟਾਈਮ ਤਾਂ ਦੇਖ ਲਾ ਕਿਹੜਾ ਚੱਲਦਾ। ਤੂੰ ਬਰਾਬਰ ਆ ਜਾਣਾ, ਕਦੇ ਪਿੱਛੇ ਵਾ ਗਏ ਨਾ, ਬਰਾਬਰ ਆ ਜਾਣਾ, ਪਿੱਛੇ ਵਾ ਗਏ ਨਾ। ਕੋਈ ਨਹੀਂ, ਗਾਹਾਂ ਹੋ ਜੂ ਸੜਕ ਸਾਫ਼, ਕਿਉਂਕਿ ਹਾਈਵੇ ਇਕੱਠੇ ਹੋ ਗਏ ਕਈ 3-4 ਹੁਣ ਕਰਨਗੇ ਸਾਫ਼ ਇਹਨੂੰ। ਲਓ ਵੀ ਮਿੱਤਰੋ, ਆਪਣੇ ਮਗਰ ਬਹੁਤ ਲੰਬੀ ਲਾਈਨ ਲੱਗ ਗਈ ਤੇ ਹੁਣ ਆਪਾਂ ਉਹਨਾਂ ਨੂੰ ਸਾਈਡ ਦੇਵਾਂਗੇ, ਕਿਉਂਕਿ ਉਹ ਆਪਣੇ ਗਲ ਪੈ ਜਾਣਾ। ਕਿਉਂਕਿ ਆਪਾਂ ਤਾਂ ਆਰਾਮ ਨਾਲ ਜਾਣਾ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਲੱਗਿਆ ਹੁੰਦਾ ਨਾ, ਮਗਰ ਲਾਈਨ ਲੱਗੀ ਹੁੰਦੀ ਆ ਗੱਡੀਆਂ ਦੀ, ਜਿਵੇਂ ਰੇਲ ਗੱਡੀ ਦਾ ਇੰਜਣ ਨਹੀਂ ਹੁੰਦਾ ਉਹ ਕੰਮ ਆ। ਆਹ ਝੋਟਾ ਇੱਕ ਆ ਰਿਹਾ ਮੂਹਰੇ, ਇਹਦੇ ਮਗਰ ਪਤਾ ਕਿੰਨੀ ਜਨਤਾ ਆ ਰਹੀ ਆ ਟਰੱਕ ਵਾਲੇ ਦੇ ਮਗਰ। 1 2 3 4 5 6 7 8 9 10 11 12 13 14 15 16 17 18 19 20 21 ਗੱਡੀਆਂ ਆ ਰਹੀਆਂ ਨੇ ਉਹਦੇ ਮਗਰ। ਪਤਾ ਨਹੀਂ ਉਹ ਸੜਕ ਆਪ ਹੌਲੀ ਜਾ ਰਿਹਾ, ਮਗਰ ਲਾਈਨ ਲਾਈ ਆ ਰਿਹਾ। ਪਤਾ ਨਹੀਂ ਉਹਦੇ ਮਗਰੇ ਡਰ ਡਰ ਕੇ ਜਾ ਰਹੇ ਨੇ। ਅੱਜ ਦਾ ਰੋਡ ਆ ਨਾ, ਮੈਂ ਸਭ ਤੋਂ ਜ਼ਿਆਦਾ ਐਕਸੀਡੈਂਟ ਅੱਜ ਦੇਖਿਆ। ਐਕਸੀਡੈਂਟ ਨਹੀਂ ਕੋਈ ਵੀ ਹੋਇਆ ਹੋਇਆ, ਸਾਰੇ ਹੀ ਟਰੱਕ ਸਾਈਡਾਂ ਤੋਂ ਉਤਰੇ ਹੋਏ ਨੇ, ਗੱਡੀਆਂ ਉਤਰੀਆਂ ਨੇ, ਟਰੱਕ ਉਤਰੇ ਨੇ। ਇਹੀ ਚੀਜ਼ ਹੋਈ ਅੱਜ ਸਭ ਤੋਂ ਜ਼ਿਆਦਾ, ਇਹੀ ਦੇਖਿਆ ਜਾ ਕੇ ਨਾ। ਜਦੋਂ 2020 ਦੇ ਵਿੱਚ
ਡੈਲਸ 'ਚ ਸਟਰੋਮ ਆਇਆ ਸੀ, ਸਨੋ ਸਟਰੋਮ ਆਇਆ ਸੀ ਉਦੋਂ ਦਾ ਆਪਣੇ ਵਾਲਾ ਵੀ ਮਗਰੋਂ ਜਿਹੜੀ ਕਿ ਮੂਹਰੋਂ ਆਪਣਾ ਟਰੱਕ ਸਹੀ ਸੀ, ਮਗਰੋਂ ਲਿਆ ਕੇ ਮਾਰਿਆ ਸੀ ਜਦੋਂ ਟਰੱਕ ਦੀ ਸਾਈਡ ਤੇ ਬਲੈਕ ਆਈਸ ਇੰਨੀ ਜਮੀ ਹੋਈ ਸੀ। ਜਾਂ ਉਦੋਂ ਦੇਖਿਆ ਸੀ ਗਾਹ ਪੈਂਦਾ ਟਰੱਕਾਂ ਦਾ ਘੱਟੋ ਘੱਟ ਮੇਰੇ ਹਿਸਾਬ ਨਾਲ ਉਹ ਦਿਨ 150 ਤੋਂ 200 ਟਰੱਕ ਭੰਨਿਆ ਗਿਆ, ਉਹੀ ਥੋੜ੍ਹੇ ਜਿਹੇ ਸੀ। ਜਾਂ ਫਿਰ ਜਿੱਦਣ ਕੁਲਵੀਰ ਵਾਲਾ ਟਰੱਕ ਚੈੱਕ ਨਾਈਫ ਹੋਇਆ ਉਦਣ ਉਹਦੀ ਉਹ ਆਈ ਵੀ ਸੀ, ਕਹਿੰਦੇ ਵੀ ਆਪਣੀ 100 ਮੀਲਾਂ ਦੇ ਵਿੱਚ ਪਤਾ ਨਹੀਂ ਕੁਲਵੀਰ ਕਹਿੰਦਾ ਸੀ 110 ਪਤਾ ਨਹੀਂ 120 ਦੀ 20 ਟਰੱਕ ਜੈਕ ਨਾਈਫ ਹੋਈ ਸੀ। ਜੇ ਟਰੱਕ ਤੇ ਨਾ ਹੋਈਏ, ਘਰੇ ਹੋਈਏ, ਇੱਥੇ ਘਰ ਹੋਵੇ, ਫਿਰ ਇਹ ਬਹੁਤ ਵਧੀਆ ਲੱਗੇ ਨਾ ਸਨੋ। ਫਿਰ ਐਂ ਵੀ ਘਰ ਦੇ ਮੂਹਰੋਂ ਸਨੋ ਹਟਾਉਣੀ ਬਹੁਤ ਔਖੀ ਹੋ ਜਾਣੀ ਆ, ਰੌਲੇ ਕਿਹੜਾ ਇੱਕ ਆ ਫਿਰ ਸਨੋ ਹਟਾਉਣ ਲੱਗੇ ਤੰਗ ਹੋਈ ਜਾਵਾਂਗੇ। ਚੱਕਰ ਕਈ ਪੈਂਦੇ ਨੇ, ਪਰ ਉਹ ਆ ਵੀ ਉਹ ਭਰਾਵਾ ਤੂੰ ਹੁਣੇ ਹੁਣ ਅਸੀਂ ਹੁਣ ਨਹੀਂ ਇਹ ਰੁਕਦਾ ਰੱਖਦਾ, ਰੁਕ ਗਿਆ ਲੱਗਦਾ ਨਹੀਂ ਸੀ ਵੀ ਇਹ ਰੁਕੂਗਾ। ਬੱਤੀ ਮੂਹਰੇ ਬੱਤੀਆਂ ਹੋ ਗਈਆਂ। ਸੁਣਿਆ ਤਾਂ ਬਹੁਤ ਵਾਰ ਸੀ, ਕਹਿੰਦੇ ਵੀ 2-3 ਫੁੱਟ ਸਨੋ ਪੈ ਜਾਂਦੀ ਆ, ਪਰ ਪਈ ਵੀ ਅੱਜ ਦੇਖੀ ਆ। In 1/2 mile, turn right on County Route 12. ਇਹ ਕੰਜਰ ਦੇ ਕਹਿੰਦੇ ਵੀ ਨਹੀਂ ਅਸੀਂ ਨਹੀਂ ਉਹ ਕਰ ਸਕਦੇ ਹੈ ਨਾ, ਵੀ ਪਹਿਲਾਂ ਲੈ ਸਕਦੇ ਵੀ ਤੈਨੂੰ ਬੈਕ ਜਾਣਾ ਪੈਣਾ। ਹੁਣ ਇੱਥੋਂ ਟਰਨ ਦਾ ਮਾਰਨੀ ਵੀ ਕਿਹੜਾ ਸੌਖੀ ਪਈ ਆ, ਸੋ ਆਪਾਂ ਟਰਨ ਮਾਰ ਕੇ ਆਵਾਂਗੇ। ਇੱਥੋਂ ਦਾ ਵੱਜਣ ਦੀ ਸਲਾਹ ਨਹੀਂ ਹੈਗੀ, ਟਰੱਕ ਨੇ ਟੁੱਟ ਜਾਣਾ। ਸੋ ਆਪਾਂ ਇਨਸਾਈਡ ਤੋਂ Turn right at the stop sign. ਆਪਾਂ ਪਹਿਲਾਂ ਚੱਲ ਗਏ ਤੇ ਹੁਣ ਇਹਨਾਂ ਨੇ ਕਿਹਾ ਬਾਈ ਟਰੱਕ ਲਾਓਗੇ ਤੇ ਆਪਾਂ ਲੱਭਿਆ ਗੈਸ ਸਟੇਸ਼ਨ ਛੋਟਾ ਜਿਹਾ ਟਿੱਪੂ ਜਿਹਾ, ਤੇ ਹੁਣ ਇੱਥੇ ਟਰਾਈ ਕਰਾਂਗੇ। ਇੱਥੇ ਜੇ ਆਪਣਾ ਟਰੱਕ ਖੜ ਗਿਆ ਤਾਂ ਵਧੀਆ ਗੱਲ ਆ, ਨਹੀਂ ਆ ਡੈਡ ਐਂਡ ਦੇ ਕੋਈ ਇੱਥੋਂ ਟਰੱਕ ਲੈ ਕੇ ਗਿਆ ਕੱਢ ਕੇ, ਜੇ ਅੰਦਰ ਨਾ ਥਾਂ ਮਿਲੀ ਤਾਂ ਆਪਾਂ ਇੱਥੇ ਲਿਆ ਕੇ ਲਾਵਾਂਗੇ। ਵੀ ਇੱਥੋਂ ਟਰੱਕ ਸਿੱਧਾ ਮੂਵ ਹੋ ਜਾਣਾ ਤੇ ਇੱਥੇ ਲਾਉਣਾ ਪਰੇ ਇਹਨਾਂ ਦੇ ਵਿੱਚ। ਆਹ ਸਹੀ ਆ। ਲਓ ਵੀ ਅੱਜ ਫੇਰ ਇੰਡੀਅਨ ਕੰਮ ਆ ਗਏ। ਆਪਾਂ ਇੱਥੇ ਆਏ ਸੀ, ਮੈਂ ਊਬਰ ਈਟ ਕੀਤੀ ਫੂਡ ਦੇ ਲਈ। ਉਹ ਕਿਸੇ ਨੇ ਵੀ ਫੂਡ ਅੱਜ ਤੁਹਾਨੂੰ ਪਤਾ ਵੀ ਵੈਦਰ ਕਿੱਦਾਂ ਦਾ, ਕਿਸੇ ਨੇ ਵੀ ਨਹੀਂ ਉਹ ਕੀਤਾ ਹੈਗਾ ਫੂਡ, ਪਰ ਮੈਂ ਇਹਨਾਂ ਨੂੰ ਕਿਹਾ ਇਹ ਕਹਿੰਦੇ ਤੈਨੂੰ ਅਸੀਂ ਸੜਕ ਤੇ ਫੜਾ ਜਾਂਦੇ ਹਾਂ। ਹੁਣ ਮੈਨੂੰ ਇਹ ਆ ਵੀ ਮਾਮਾ ਆਉਣ ਤੋਂ ਪਹਿਲਾਂ ਬਸ ਫੜਾ ਜਾਣ ਭਰਾ ਬਣ ਕੇ। ਜੇ ਮਾਮੇ ਨੇ ਆ ਗਿਆ ਮੈਨੂੰ ਇੱਕ ਵਾਰ ਉਹਨੇ ਕਹਿਣਾ ਵੀ ਲੰਘ ਜਾ। ਪਹਿਲਾਂ ਤਾਂ ਵੀਰ ਹੋਣੀ ਕਹਿੰਦੇ ਵੀ ਤੂੰ ਪਲਾਜੇ 'ਚ ਅੰਦਰ ਲੈ ਆਈ, ਹੈ ਨਾ, ਅੰਦਰ ਜਾਣੇ ਵਾਲੇ ਹਾਲਾਤ ਹੈ ਨਹੀਂ। ਇੰਨਾ ਸੰਘਰਸ਼ ਕਰਕੇ ਹੁਣ ਆਪਾਂ ਇੱਥੇ ਆਏ ਆ। ਮੈਂ ਨਹੀਂ ਚਾਹੁੰਦਾ ਵੀ ਮੇਰਾ ਟਰੱਕ ਕਿਤੇ ਸਟਕ ਹੋਵੇ। 3 ਮੀਲਾਂ ਰਹਿ ਗਈਆਂ, ਪਹਿਲਾਂ ਆਪਾਂ ਲੰਘੇ ਸੀ ਇੱਥੋਂ, ਫੇਰ ਲੱਭਿਆ। ਮੈਂ ਚੱਲ ਫੂਡ ਐਕਸਟਰਾ ਲੈ ਕੇ ਰੱਖ ਲਈਏ ਕਿਉਂਕਿ ਰਾਤ ਨੂੰ ਫੇਰ ਤੁਰਨਾ ਆਪਾਂ ਨੇ, ਵੈਦਰ ਫੇਰ ਵੀ ਖਰਾਬ ਆ, ਰਾਤ ਨੂੰ ਕਿਤੇ ਵੀ ਖੜਨਾ ਪੈ ਸਕਦਾ। ਥੈਂਕ ਯੂ ਭਰਾ, ਥੋੜਾ ਜਿਹਾ ਬਸ ਭੱਜ ਗਿਆ ਅੱਜ ਕੇ। ਸਰਦਾਰ ਭਰਾ ਸੀ, ਸਿਰਾ ਕਰਾ ਗਿਆ ਜੱਟਾ, ਜਿਉਂਦਾ ਵਾਸਦਾ ਰਹਿ। ਇੱਕ ਗਲਤੀ ਦਾ ਹੋਰ ਧਿਆਨ ਰੱਖਿਓ, ਜਦੋਂ ਵੀ ਤੁਸੀਂ ਸਨੋ ਵਾਲੇ ਏਰੀਏ 'ਚ ਜਾਂ ਮੀਂਹ ਪੈਂਦਾ ਹੈ ਨਾ, ਉਦੋਂ ਤੁਸੀਂ ਨੇ ਜਿੰਦਾ ਨਹੀਂ ਲਾਉਣਾ ਹੈਗਾ, ਕਿਉਂਕਿ ਇਹਦੇ ਵਿੱਚ ਨਾ ਬਰਫ਼ ਜੰਮ ਗਈ ਸੀ। ਮਸਾਂ ਬਹੁਤ ਔਖੀ ਜਿੰਦਾ ਖੋਲਿਆ। ਕਈ ਵਾਰ ਜਦੋਂ ਮੀਂਹ ਵੀ ਪੈਂਦਾ ਮਿੱਟੀ ਵੀ ਇਹਦੇ ਵਿੱਚ ਚੜ ਜਾਂਦੀ ਆ, ਸੋ ਧਿਆਨ ਰੱਖਣਾ ਇਹ ਚੀਜ਼ ਦਾ। ਮੇਰੇ ਨਾਲ ਤਾਂ ਹੋ ਗਈ ਆ, ਤੁਸੀਂ ਧਿਆਨ ਰੱਖਿਓ।